ਮਕੇਰੀਆਂ ਬੱਸ ਸਟੈਂਡ ਦੇ ਨੇੜੇ ਸੁਮਨ ਕੰਪਲੈਕਸ ਦੇ ਇੱਕ ਇਹੋ ਜਿਹੇ ਇੰਸਟੀਚਿਊਟ ਦੇ ਵਿੱਚ ਤੁਹਾਨੂੰ ਮੈਂ ਲੈ ਕੇ ਆਈ ਹਾਂ, ਜਿੱਥੇ ਇੰਸਟੀਚਿਊਟ ਦੇ ਵਿੱਚ ਦੋ ਸਿਖਰ ਦੀਆਂ ਕੰਪਨੀਆਂ ਆਪਣੀਆਂ ਦੇ ਰਹੀਆਂ ਨੇ ਤੁਹਾਨੂੰ ਬੈਸਟ ਸਰਵਿਸਿਸ। ਬਿਲਕੁਲ, ਗੱਲ ਕਰ ਰਹੀ ਹਾਂ ਜੀ ਬ੍ਰਿਟਿਸ਼ ਐਕਸਪਰਟਸ ਇੰਸਟੀਚਿਊਟ ਦੀ, ਅਤੇ ਨਾਲ ਦੀ ਨਾਲ ਇੰਸਟੀਚਿਊਟ ਦੇ ਨਾਲ GB ਐਜੂਕੇਸ਼ਨ ਦੇ ਰਿਹਾ ਹੈ ਤੁਹਾਨੂੰ ਇਮੀਗ੍ਰੇਸ਼ਨ ਦੀਆਂ ਸਰਵਿਸਿਸ। ਸੋ ਆਓ ਅੰਦਰ ਚੱਲਦੇ ਹਾਂ ਅਤੇ ਜਾਣਦੇ ਹਾਂ ਇਹਦੇ ਬਾਰੇ। ਮੈਂ ਪਹੁੰਚ ਗਈ ਹਾਂ ਜੀ ਬ੍ਰਿਟਿਸ਼ ਐਕਸਪਰਟਸ ਦੀ ਰਿਸੈਪਸ਼ਨ ਦੇ ਉੱਪਰ, ਜਿੱਥੇ ਤੁਹਾਡੀਆਂ ਸਾਰੀਆਂ ਜਰਨਲ ਇਨਕੁਆਇਰੀਜ਼ ਨੂੰ ਸੌਰਟ ਆਊਟ ਕੀਤਾ ਜਾਂਦਾ ਹੈ। ਅਤੇ ਹੁਣ ਚੱਲਦੇ ਹਾਂ ਆਪਾਂ ਕਲਾਸਿਸ ਦੇ ਵਿੱਚ। ਇੰਸਟੀਚਿਊਟ ਦੀ ਜੇ ਗੱਲ ਕੀਤੀ ਜਾਵੇ ਤਾਂ ਸਟੱਡੀ ਕੰਸਟਰੇਸ਼ਨ ਨੂੰ ਧਿਆਨ 'ਚ ਰੱਖਦੇ ਮਾਹੌਲ ਤੁਹਾਨੂੰ ਦੇਖਣ ਮਿਲੇਗਾ। CCTV ਕੈਮਰਾਸ ਤੁਹਾਡੀ ਸਿਕਿਉਰਿਟੀ ਦੇ ਲਈ ਲੱਗੇ ਹੋਏ ਨੇ ਔਰ ਫੁੱਲ ਪ੍ਰੋਫੈਸ਼ਨਲੀ ਕਲਾਸਿਸ ਨੇ। ਸੋ ਆਓ ਰੂਮਸ ਦੇ ਵਿੱਚ ਵੀ ਚੱਲਦੇ ਹਾਂ। ਕਲਾਸਰੂਮ 'ਚ ਆ ਕੇ ਜੋ ਖਾਸ ਗੱਲ ਪਤਾ ਲੱਗੀ ਵੀ ਬੈਚਸ ਬਹੁਤ ਛੋਟੇ ਰੱਖੇ ਗਏ ਨੇ ਬੱਚਿਆਂ ਦੇ, ਤਾਂ ਜੋ ਬੱਚਿਆਂ ਦੀ ਸਟੱਡੀ ਦੇ ਉੱਪਰ ਖਾਸ ਧਿਆਨ ਦਿੱਤਾ ਜਾ ਸਕੇ ਔਰ ਕਲਾਸਿਸ ਦਾ ਇਨਵਾਇਰਮੈਂਟ ਜਿਹੜਾ ਬਹੁਤ ਹੀ ਵਧੀਆ ਹੈ, ਪ੍ਰੋਫੈਸ਼ਨਲ ਜਿਹੜੇ ਟੀਚਰਸ ਨੇ ਉਹ ਰੱਖੇ ਗਏ ਨੇ। ਸ਼ਾਇਦ ਇਹੀ ਵਧੀਆ ਫੈਕਟਸ ਨੇ ਜਿਹੜੇ ਬ੍ਰਿਟਿਸ਼ ਐਕਸਪਰਟ ਨੂੰ ਹੋਰ ਇੰਸਟੀਚਿਊਟ ਦੇ ਨਾਲੋਂ ਵੱਖਰਾ ਕਰਦੇ ਨੇ। ਆਇਲਸ ਦੀ ਗੱਲ ਕੀਤੀ ਜਾਵੇ ਤਾਂ ਓਵਰਆਲ ਬੈਂਡ ਸਕੋਰ ਬੱਚਿਆਂ ਦੇ ਬਹੁਤ ਅੱਛੇ ਆ ਜਾਂਦੇ ਨੇ, ਪਰ ਸਪੀਕਿੰਗ ਮੋਡਿਊਲ ਦੇ ਵਿੱਚੋਂ ਡਿੱਗਦੇ ਨਜ਼ਰ ਆਉਂਦੇ ਨੇ। ਜਦੋਂ ਮੈਂ ਸਰਵੇ ਕੀਤਾ ਤਾਂ ਮੈਨੂੰ ਪਤਾ ਚੱਲਿਆ ਵੀ ਜਾਂ ਤਾਂ ਬੱਚਿਆਂ ਨੂੰ ਪ੍ਰੋਪਰ ਪ੍ਰੈਕਟਿਸ ਨਹੀਂ ਕਰਵਾਈ ਜਾ ਰਹੀ, ਜਾਂ ਫਿਰ ਦੂਸਰਾ ਕਾਰਨ ਵੀ ਉਹਨਾਂ ਨੂੰ ਐਗਜ਼ਾਮ ਵਰਗਾ ਮਾਹੌਲ ਪ੍ਰੋਵਾਈਡ ਨਹੀਂ ਕਰਵਾਇਆ ਜਾ ਰਿਹਾ। ਪਰ ਬ੍ਰਿਟਿਸ਼ ਐਕਸਪਰਟਸ ਮੁਕੇਰੀਆਂ ਤੁਹਾਨੂੰ ਦੇ ਰਿਹਾ ਨੰਬਰ ਆਫ ਕੈਬਨਸ ਅਤੇ ਬੱਚਿਆਂ ਦੀ 1-to-1 ਸਪੀਕਿੰਗ ਕਰਵਾ ਰਿਹਾ, ਅੱਛੀ ਤਰ੍ਹਾਂ ਪ੍ਰੈਕਟਿਸ ਕਰਵਾ ਰਿਹਾ। ਬ੍ਰਿਟਿਸ਼ ਐਕਸਪਰਟਸ ਇੰਸਟੀਚਿਊਟ ਤੁਹਾਨੂੰ ਦੇ ਰਿਹਾ GB ਐਜੂਕੇਸ਼ਨ ਦਾ ਅੱਛਾ ਤਾਲਮੇਲ, ਜਿੱਥੇ ਮਿਲਦੀਆਂ ਨੇ ਤੁਹਾਨੂੰ ਇਮੀਗ੍ਰੇਸ਼ਨ ਦੀਆਂ ਬੈਸਟ ਸਰਵਿਸਿਸ। ਇਮੀਗ੍ਰੇਸ਼ਨ ਦੀਆਂ ਸਰਵਿਸਿਸ ਲੈਣ ਦੇ ਲਈ ਉਹਦੇ ਪਹਿਲੇ ਲੱਗੇ ਵੀਜ਼ਿਆਂ 'ਤੇ ਜ਼ਰੂਰ ਨਜ਼ਰ ਮਾਰਿਆ ਕਰੋ ਤਾਂ ਜੋ ਤੁਹਾਡੇ ਨਾਲ ਕੋਈ ਵੀ ਫਰੌਡ ਨਾ ਹੋ ਸਕੇ। ਬ੍ਰਿਟਿਸ਼ ਐਕਸਪਰਟਸ ਮੁਕੇਰੀਆਂ ਬੱਚਿਆਂ ਨੂੰ ਐਕਸਟਰਾ ਡਿਸਕਸ਼ਨ ਕਲਾਸਿਸ ਪ੍ਰੋਵਾਈਡ ਕਰਦੇ ਤਾਂ ਜੋ ਦਿਨ ਭਰ ਦੀਆਂ ਬੱਚਿਆਂ ਦੀਆਂ ਸਮੱਸਿਆਵਾਂ ਹੁੰਦੀਆਂ ਨੇ ਉਹ ਇੱਥੇ ਸੋਲਵ ਹੋ ਸਕਣ।